ਸਾਡੇ ਬੈਕ ਹੋਮ ਕੰਟਰੀਜ਼ ਦੇ ਵਿੱਚ ਵੀ ਕਾਫੀ ਸਾਰੇ ਇਵੈਂਟਸ ਹੁੰਦੇ ਨੇ, ਜਿਸ ਤਰ੍ਹਾਂ ਕਿ ਉੱਥੇ ਮੇਲੇ ਲੱਗਦੇ ਨੇ, ਘੋੜਿਆਂ ਦੀ ਰੇਸ ਹੁੰਦੀ ਹੈ, ਮੁਰਗਿਆਂ ਦੀਆਂ ਲੜਾਈਆਂ ਵੀ ਹੁੰਦੀਆਂ ਨੇ, ਕੁੱਤਿਆਂ ਦੀ ਰੇਸ ਵੀ ਹੁੰਦੀ ਹੈ, ਲੋਕ ਸਾਰੇ ਇਕੱਠੇ ਹੁੰਦੇ ਨੇ, ਆਪਸ ਵਿੱਚ ਸ਼ੁਗਲ ਮੇਲਾ ਵੀ ਕਰਦੇ ਨੇ, ਕਦੀ ਕਦੀ ਲੜ ਭਿੜ ਵੀ ਲੈਂਦੇ ਨੇ। ਪਰ ਉਹ ਜਿਹੜੀਆਂ ਨਾਲ ਜਲੇਬੀਆਂ, ਸਮੋਸੇ, ਪਕੌੜੇ ਅਤੇ ਉਹ ਨਾਲ ਖਾਣ ਪੀਣ ਨੂੰ ਚੀਜ਼ਾਂ ਲੱਭਦੀਆਂ ਨੇ, ਉਹ ਉਸ ਕਿਸਮ ਦੇ ਜ਼ਾਇਕੇ ਤਾਂ ਇੱਥੇ ਕੋਈ ਨਹੀਂ ਨਿਕਲੇ ਹੋਏ। ਅਤੇ ਇੱਥੇ ਵੀ ਤੁਸੀਂ ਵੇਖ ਸਕਦੇ ਹੋ ਕਿ ਗੋਰੇ ਕਿਸ ਤਰ੍ਹਾਂ ਨਿਕਲੇ ਨੇ ਔਰ ਆਪਣੇ ਇਸ ਇਵੈਂਟ ਨੂੰ ਆ ਕੇ ਉਹ ਚਿਲ ਕਰ ਰਿਹਾ, ਨਾਲ ਧੁੱਪ ਛੁੱਪ ਵੀ ਨਿਕਲੀ ਹੈ, ਬੜਾ ਹੀ ਰੌਣਕ ਮੇਲਾ ਲੱਗਾ ਹੋਇਆ ਹੈ। ਅਤੇ ਮੈਂ ਕਿਹਾ ਤੁਹਾਨੂੰ ਵੀ ਸਾਰਿਆਂ ਨੂੰ ਵਿਖਾਈਏ ਕਿਸ ਤਰ੍ਹਾਂ ਇੱਥੇ ਰੌਣਕਾਂ ਲੱਗੀਆਂ ਨੇ।